ਅਗਲਾ ਸਵਾਲ ਇੰਦਰਦੀਪ ਦਾ ਜੀ, ਉਹ ਕਹਿੰਦੇ ਮੈਂ ਇੰਡੀਆ ਹਾਂ ਤੇ ਤੁਹਾਡਾ ਪ੍ਰੋਗਰਾਮ ਦੇਖਦਾ ਮੈਨੂੰ ਬੜਾ ਵਧੀਆ ਲੱਗਦਾ ਤੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਮੈਂ ਕੈਨੇਡਾ ਆਇਆ ਤਾਂ ਤੁਹਾਨੂੰ ਜ਼ਰੂਰ ਮਿਲਾਂਗਾ। ਨਾਲ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ 7-8 ਸਾਲ ਤੋਂ ਮੈਨੂੰ ਐਲਰਜੀ ਆ, ਮੈਨੂੰ ਸਵੇਰ ਉੱਠ ਕੇ ਸਨੀਜ਼ ਆਉਣ ਲੱਗ ਜਾਂਦੀਆਂ ਤੇ ਨਾਲ ਹੈਡੇਕ ਹੋਣ ਲੱਗ ਜਾਂਦਾ ਤੇ ਸ਼ਾਮ ਤੱਕ ਮੈਂ ਬਿਹਤਰ ਹੋ ਜਾਂਦਾ। ਤੇ ਤੁਸੀਂ ਕੈਨੇਡਾ ਫਿਰ ਹੁਣ ਜ਼ਰੂਰ ਆਉਣਾ, ਤੁਹਾਨੂੰ ਦਵਾਈ ਦੱਸਣ ਲੱਗੇ ਤੁਹਾਡੀ ਐਲਰਜੀ ਹਟ ਜਾਣੀ ਹੈ, ਫਿਰ ਤੁਸੀਂ ਸਾਨੂੰ ਫੋਨ ਵੀ ਨਹੀਂ ਕਰਨਾ, ਯਾਦ ਵੀ ਨਹੀਂ ਕਰਨਾ। ਇਹ ਕਹਿਣ ਲੱਗੇ ਵੀ ਹੁਣ ਕੈਨੇਡਾ ਆ ਕੇ ਦਵਾਈ ਲਿਓ। ਨਹੀਂ ਮੈਂ ਤਾਂ ਕਹਿੰਦਾ ਘਰ ਬਹਿ ਕੇ ਦਵਾਈ ਲਓ ਜੀ। ਕੈਨੇਡਾ ਇਹਨਾਂ ਨੂੰ ਦੱਸ ਦਿਓ ਕਿ ਹੁਣ ਕੈਨੇਡਾ ਆਉਣਾ ਨਾ ਤੇ ਉੱਥੋਂ ਦੀ ਇੰਡੀਆ ਦੇ ਪੇੜੇ ਲੈ ਕੇ ਆਉਣੇ, ਮਿਠਾਈ ਦੇ। ਬਿਲਕੁਲ ਤੁਸੀਂ ਠੀਕ ਹੋ ਕੇ ਆਉਣਾ ਨਾ। ਨੋਟ ਕਰ ਲਓ, ਤੁਸੀਂ ਕਾਗਜ਼ ਪੈਨ 'ਚ ਫੜੋ ਤੇ ਆਪਣੀ ਦਵਾਈ ਨੋਟ ਕਰ ਲਓ। ਜਿਹੜੀ ਤੁਹਾਨੂੰ ਐਲਰਜੀ ਹੈ ਨਾ, ਇਹਦਾ ਇੱਕ ਕੰਬੀਨੇਸ਼ਨ ਹੈ। ਸਾਡੇ ਕੋਲ ਤਾਂ ਖੈਰ ਉਹ 18, 20, 22, 23, 24, 25 ਦਵਾਈਆਂ ਦਾ ਕੰਬੀਨੇਸ਼ਨ ਹੈ। ਤੁਹਾਨੂੰ ਮੋਟੀਆਂ 3-4 ਦਵਾਈਆਂ ਦੱਸ ਦੇਣਾ। ਜਿਹੜੀ ਸਨੀਜ਼ਿੰਗ ਐਲਰਜੀ ਹੈ ਉਹਦੀ ਇੱਕ ਵੱਡੀ ਦਵਾਈ ਹੈ R183। R183 ਅਗਰ ਤੁਸੀਂ R183 ਅਰੇਂਜ ਕਰ ਲਓ ਤੇ ਉਹਦੇ 5 ਡ੍ਰੌਪਸ 3 ਵਾਰੀ ਦਿਨ 'ਚ, ਔਰ ਤੁਸੀਂ ਸਾਲ 2 ਸਾਲ ਲੈ ਲੈਣਾ ਦਵਾਈ। ਉਹਦੀ ਰੀਜ਼ਨ ਇਹ ਹੈ ਕਿ ਠੀਕ ਤੁਸੀਂ ਮਹੀਨੇ 1.5 ਮਹੀਨੇ 'ਚ ਹੋ ਜਾਣਾ, ਲੇਕਿਨ ਜਦੋਂ ਤੁਸੀਂ ਠੀਕ ਹੋ ਜਾਣਾ ਤੁਸੀਂ ਦਵਾਈ ਛੱਡਦੇ ਨਹੀਂ। ਇਹ ਏਡੀ ਗੰਦੀ ਬਿਮਾਰੀ ਹੈ, ਵਾਪਸ ਫੇਰ ਆ ਜਾਂਦੀ ਹੈ। ਇਹਨੂੰ ਤੁਸੀਂ ਪ੍ਰੀਵੈਂਟਿਵ ਸਾਲ 2 ਸਾਲ ਲੈ ਲੈਣਾ, ਫਿਰ ਇਹ ਕਦੀ ਜ਼ਿੰਦਗੀ 'ਚ ਆਏਗੀ ਨਹੀਂ। ਆਪਣੇ ਘਰ ਉਹਦੀ ਇੱਕ ਸ਼ੀਸ਼ੀ ਰੱਖ ਲੈਣਾ ਤੇ ਜਦੋਂ ਵੀ ਤੁਹਾਨੂੰ ਕਦੀ ਫੀਲ ਹੋਏ ਕਿ ਸੀਜ਼ਨ ਚੇਂਜ ਹੋਣ ਲੱਗਾ ਜਾਂ ਕਣਕ ਦਾ ਵੀਟ ਦਾ ਸੀਜ਼ਨ ਆਉਣ ਲੱਗਾ ਜਾਂ ਮਾਰਚ 'ਚ ਪੋਲਨ ਦਾ ਸੀਜ਼ਨ ਆਉਣ ਲੱਗਾ, ਉਸ ਤੋਂ ਮਹੀਨਾ ਪਹਿਲੇ ਸ਼ੁਰੂ ਕਰਤੀ ਤੇ 15-20 ਦਿਨ ਮਹੀਨਾ ਲੈ ਕੇ ਤੇ ਉਹ ਫਿਰ ਛੱਡ ਦਿੱਤੀ, ਤੁਹਾਨੂੰ ਕੁਛ ਨਹੀਂ ਹੋਣ ਲੱਗਾ। ਜੇ ਅਗਰ R183 ਨਾ ਮਿਲੇ ਤਾਂ ਇੱਕ ਫਾਰਮੂਲਾ ਨੋਟ ਕਰ ਲਓ, ਮੋਟੀਆਂ ਦਵਾਈਆਂ ਤੁਹਾਨੂੰ ਦੱਸ ਦਿੰਦਾ, ਇਹਦੇ ਨਾਲ ਵੀ ਕਾਫੀ ਹੱਦ ਤੱਕ ਅਸਰ ਹੋਏਗਾ ਤੁਹਾਨੂੰ। ਨੰਬਰ 1 ਹਿਸਟਾਮੀਨਮ, ਨੰਬਰ 2 ਕਾਲੀਮਿਓਰ, ਨੰਬਰ 3 ਨੈਟਰੋਮਿਓਰ, ਨੰਬਰ 4 ਸਿਲੀਸ਼ੀਆ, ਨੰਬਰ 5 ਲੋਫਾ ਓਪਰਕੁਲਾਟਾ ਔਰ ਨੰਬਰ 6 ਪੋਥੋਸ। दोबारा तो सुन लो, हिस्टामिनियम, लोफा ओपरकुलाटा, नेट्रम्योर, कालीम्योर, पोर्थोस, हिस्टामिनियम दस दिया, सिलिशियम। ये सारिया दवाइयाँ 30 पोटेंसी च लैके इन्हां नूं इकट्ठियां कर लेना। ये वैसे तो इन्हां दी पोटेंसी चाहिए 6DH। अगर 6DH उतों इंडिया तो अवेलेबल ना होए तो फिर इन्हों 30 पोटेंसी च लैके एक वड्डी बोतल च ढक्कन उतार के इन्होंने ਉਹਦੇ 'ਚ ਇਕੱਠੀ ਕਰਕੇ ਉਹਨੂੰ ਸ਼ੇਕ ਕਰ ਲੈਣਾ ਅੱਛੀ ਤਰ੍ਹਾਂ। ਜਦੋਂ ਸ਼ੇਕ ਕਰ ਲਿਆ, ਵਾਪਸ ਭਾਵੇਂ ਉਹਨਾਂ ਬੋਤਲਾਂ 'ਚ ਉਹਨਾਂ ਨੂੰ ਪਾ ਕੇ ਇੱਕ ਬੋਤਲ ਯੂਜ਼ ਕਰਨੀ ਸ਼ੁਰੂ ਕਰ ਦੇਣਾ। 10 ਡ੍ਰੌਪ ਸੁਬਾਹ, 10 ਦੁਪਹਿਰ, 10 ਸ਼ਾਮ, ਇੰਨੇ ਇੱਕ ਪਾਣੀ 'ਚ, ਐਵੇਂ ਅੱਧਾ ਘੁੱਟ ਪਾਣੀ 'ਚ। ਤੁਸੀਂ ਇਹ ਜਿੰਨੇ ਲੋਕਾਂ ਨੂੰ ਐਲਰਜੀ ਹੈ, ਪੋਲਨ ਤੋਂ ਐਲਰਜੀ ਹੈ, ਕਿਸੇ ਨੂੰ ਫੂਡ ਤੋਂ ਐਲਰਜੀ ਹੈ, ਵੀਟ ਤੋਂ ਐਲਰਜੀ ਹੈ, ਕਿਸੇ ਨੂੰ ਗ੍ਰਾਸ ਵੀਡ ਤੋਂ ਐਲਰਜੀ ਹੈ, ਕਿਸੇ ਨੂੰ ਮਾਈ ਪੁੰਨੀਆਂ ਉੱਡਦੀਆਂ ਫਿਰਦੀਆਂ ਜਿਹੜੀਆਂ, ਇਹਨਾਂ ਤੋਂ ਐਲਰਜੀ ਹੈ, ਕਿਸੇ ਨੂੰ ਕੋਈ ਫੂਡ ਦੀ ਵੀ ਐਲਰਜੀ ਹੈ, ਤੇ ਇਹੀ ਦਵਾਈ ਯੂਜ਼ ਕਰਨੀ ਸ਼ੁਰੂ ਕਰ ਦਿਓ ਔਰ ਇਹਨੂੰ ਕਰਦੇ ਜਾਓ ਯੂਜ਼। ਠੀਕ ਤੁਸੀਂ ਹੋ ਜਾਓਗੇ ਜਲਦੀ, ਲੇਕਿਨ ਪ੍ਰੀਵੈਂਟਿਵ ਦੇ ਤੌਰ 'ਤੇ ਜ਼ਰਾ ਜ਼ਿਆਦਾ ਟਾਈਮ ਯੂਜ਼ ਕਰ ਲੈਣਾ। ਫਿਰ ਜਦੋਂ ਤੁਸੀਂ ਠੀਕ ਹੋਵੋ ਨਾ, ਤੇ ਜੇ ਤੁਸੀਂ ਮੇਰੇ ਲਈ ਦੁਆ ਨਾ ਕੀਤੀ ਫਿਰ ਖਰਾਬ ਹੋ ਜਾਣਾ। ਜੀ ਬਿਲਕੁਲ, ਦੁਆ ਤਾਂ ਸਾਰੇ ਕਰਦੀ ਹੈ ਜਦੋਂ ਕਿਸੇ ਨੂੰ ਆਰਾਮ ਆ ਜਾਂਦਾ। ਤੁਸੀਂ ਦੇਖੋ 7-8 ਸਾਲ ਤੋਂ ਸੇਮ ਬਿਮਾਰੀ ਦੇ ਨਾਲ ਜੂਝ ਰਹੇ ਨੇ ਤੇ ਉਸ ਤੋਂ ਬਾਅਦ ਤੁਹਾਨੂੰ ਹੌਲੀ ਆਰਾਮ ਆਉਣ ਲੱਗ ਜੇ ਤੇ ਉਹਦੇ ਵਰਗੀ ਕੋਈ ਅਰਸ਼ ਕੋਈ ਦੁਆ ਨਾ ਵੀ ਕਰੇ ਨਾ, ਤੇ ਜਦੋਂ ਠੀਕ ਹੁੰਦਾ ਨਾ ਤੇ ਅੰਦਰੋਂ ਉਹਦੇ ਜਿਹੜੀ ਸਕੂਨ ਨਿਕਲਦਾ ਹੈ ਨਾ, ਤੇ ਉਹ ਪਹੁੰਚਦਾ ਅਰਸ਼ਾਂ ਤੱਕ, ਉੱਤੇ ਤੱਕ ਪਹੁੰਚਦਾ। ਉੱਥੋਂ ਫਿਰ ਉਹ ਸਾਨੂੰ ਉਹ ਰਿਸਪੌਂਸ ਵੀ ਆਉਂਦਾ। ਜਦੋਂ ਕੋਈ ਸਾਡੇ ਨਾਲ ਪਿਆਰ ਕਰਦਾ ਹੈ, ਜਦੋਂ ਕੋਈ ਸਾਡਾ ਕੰਮ ਸਾਡੇ ਹੁਣ ਜਾਣ ਤੋਂ ਪਹਿਲਾਂ ਹੋਇਆ ਹੁੰਦਾ, ਉਹ ਰਿਸਪੌਂਸ ਹੀ ਹੈ ਨਾ ਕਿ ਤੁਹਾਨੂੰ ਇੱਜ਼ਤ 'ਚ ਇਜ਼ਾਫਾ ਹੋ ਰਿਹਾ, ਤੁਹਾਡੇ ਰਿਜ਼ਕ 'ਚ ਇਜ਼ਾਫਾ ਹੋ ਰਿਹਾ, ਤੁਹਾਡੀ ਰੋਜ਼ੀ 'ਚ ਇਜ਼ਾਫਾ ਹੋ ਰਿਹਾ, ਤੁਹਾਡੇ ਨਾਲ ਪਿਆਰ ਕਰਨ ਵਾਲਿਆਂ 'ਚ ਇਜ਼ਾਫਾ ਹੋ ਰਿਹਾ, ਰੋਜ਼ ਇਜ਼ਾਫਾ ਹੀ ਹੋਈ ਜਾ ਰਿਹਾ। ਤੁਸੀਂ ਤੁਹਾਨੂੰ ਕੋਈ ਸੁਰਖਾਬ ਦੇ ਪਰ ਲੱਗੇ ਕਿ ਲੋਕ ਸਾਡੀ ਇੱਜ਼ਤ ਕਰਨ, ਅਸੀਂ ਕੋਈ ਸੋਨੇ ਦੇ ਬਣੇ ਹਾਂ, ਅਸੀਂ ਕੋਈ ਹੀਰੇ ਜਵਾਹਰਾਤ ਮੂੰਹ 'ਤੇ ਲਾਏ ਹੋਏ ਨੇ। ਲੋਕ ਇੱਜ਼ਤ ਕਰਦੇ ਕਿਉਂ? ਕਿ ਉਹ ਚਾਹੁੰਦਾ ਹੈ, ਉਹ ਕਰਵਾਉਂਦਾ ਹੈ ਇੱਜ਼ਤ। ਉਹ ਕਿਉਂ ਕਰਵਾਉਂਦਾ ਹੈ? ਕਿ ਇਹ ਦੁਆਵਾਂ ਪਹੁੰਚ ਰਹੀਆਂ ਉਹਦੇ ਕੋਲ। ਬਿਲਕੁਲ ਜੀ।